ਲੈ ਵੀ ਦੋਸਤੋ ਜਿਹੜੇ ਸਕੂਟਰਾਂ ਦੇ ਸਾਊਂਡ ਜਾਂ ਬਾਹਲਾ ਰਹਿੰਦਾ ਇੰਜਨ ਕਰਾਉਣ ਤੋਂ ਬਾਅਦ ਵੀ ਸਾਊਂਡ ਸਹੀ ਨਹੀਂ ਰਹਿੰਦਾ। ਪਤਾ ਕੀ ਹੈ, ਇੰਜਨ ਖੋਲਣ ਕਰਨ ਵੇਲੇ ਆ ਜਿਹੜਾ ਗੇਅਰ ਹੁੰਦਾ ਉਹਨੂੰ ਨਹੀਂ ਖੋਲਦੇ, ਇਹਦੇ ਵਿੱਚ ਨਾ ਬਹੁਤ ਜ਼ਿਆਦਾ ਗੰਦਗੀ ਭਰ ਜਾਂਦੀ ਆ। ਦੇਖੋ ਜੀ ਇਹਦਾ ਤੇਲ ਵੀ ਨਹੀਂ ਹਜੇ ਚੇਂਜ ਕੀਤਾ ਹੋਇਆ, ਇਹ ਵੀ ਜ਼ਰੂਰੀ ਚੇਂਜ ਕਰਿਆ ਕਰੋ ਕਿਉਂਕਿ ਇਹ ਸਾਫ਼ ਹੀ ਰਹਿੰਦਾ ਹੁੰਦਾ ਹਮੇਸ਼ਾ, ਜ਼ਿਆਦਾ ਖਰਾਬ ਨਹੀਂ ਹੁੰਦਾ। ਇਹ ਤਾਂ ਬਹੁਤ ਹੀ ਗੰਦਾ ਤੇਲ ਹੋਇਆ ਪਿਆ। ਕਦੇ ਬਦਲਾਇਆ ਬਈ ਗੇਅਰ ਦਾ ਤੇਲ? ਨਾ ਵੀਰੇ ਕਦੇ ਵੀ ਨਹੀਂ। ਨਾ ਇੰਜਨ ਵੀ ਕਰਾ ਲਿਆ ਤਾਂ ਵੀ ਨਹੀਂ ਬਦਲਿਆ? ਨਾ ਨਾ ਬਈ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖੋ ਕਿਉਂਕਿ ਤੁਹਾਡੀ ਸਕੂਟਰੀ ਦਾ ਜਿਹੜਾ ਸਾਊਂਡ ਹੈ ਨਾ ਉਹ ਪੂਰਾ ਵਧੀਆ ਤਰੀਕੇ ਨਾਲ ਨਹੀਂ ਹੋਣਾ, ਕਿਉਂਕਿ ਇਹਦੀ ਬਹੁਤ ਜ਼ਿਆਦਾ ਆਵਾਜ਼ ਆਉਂਦੀ। ਕਿੰਨੀ ਕੁ ਆਵਾਜ਼ ਹੈ? ਬਹੁਤ ਆਵਾਜ਼ ਪਾਉਂਦੀਆਂ ਗੂੰਜਾਂ, ਹਾਂ ਫੁੱਲ ਗੂੰਜਾਂ ਪਾਉਂਦੀਆਂ ਬਈ ਇਹ ਸਕੂਟਰੀ। ਲੈ ਹੁਣ ਆਪਾਂ ਇਹਦਾ ਗੇਅਰ ਖੋਲਾਂਗੇ, ਪੂਰਾ ਸਾਫ਼ ਕਰਾਂਗੇ, ਗਰਾਰੀਆਂ ਬੈਰਿੰਗ ਸਾਰਾ ਚੈੱਕ ਕਰਾਂਗੇ, ਫਿਰ ਕਰਦੇ ਹਾਂ ਓਕੇ ਦੀ ਰਿਪੋਰਟ। ਤੇ ਵੀਡੀਓ ਨੂੰ ਕਰੋ ਸ਼ੇਅਰ, ਇਹ ਵੀ ਚੇਂਜ ਕਰਵਾਇਆ ਕਰੋ ਤੇਲ ਕਿਉਂਕਿ ਤੁਹਾਡਾ ਵੀ ਗੇਅਰ ਸਹੀ ਸਲਾਮਤ ਰਹੇ।